पंजाब विच बिजली दे लंबे कटां दे कारण लोक अते किसान परेशान हो रहे ने। हालांकि पावरकॉम दा दावा है कि हुण सूबे विच बिजली दी कोई समस्या नहीं है, जिस दा एबीपी सांझा वल्लों रियलिटी चैक कीता गया। सब तो पहला तुहानूं दिखांदे आं फिरोजपुर दीआं तस्वीरां, उत्थे लोकां नूं की दिक्कतां दा सामना करना पै रिहा। तो लाइट का बहुत बुरा हाल है जी। लाइट तकरीबन 5-6 बार जाती है, 2-2, 3-3 घंटे का कट लगता है। ये तो सामने जी पशुओं का बहुत बुरा हाल होया पाया। लाइट गई भी है सवेर 10 बजे की, लाइट नहीं आ रही। और बच्चों की ऑनलाइन क्लासेस लगती हैं, जेडे बच्चे लोगों के घर इनवर्टर या जनरेटर नहीं है। काफ़ी दिक्कत आ रही सानू पिंड दे विच रहण दीआं। और सरकार कह रही है कि असी 24 घंटे सप्लाई, अज मैं बयान सुन रहा कि असी कोई कट नहीं ला रहे, पर साढ़े पिंड दे विच घटो घट भी 7-8 घंटे का कट हुंदा। 9:45 बजे की लाइट अज गई भी है जी, तो 12 बजन वाले अज तक लाइट नहीं आई। फिर शाम को तकरीबन 5:30 बजे लाइट डेली जाती जाती है और 7:30-8 बजे तक लगता। रात को कट फिर 10 बजे तो बाद फिर ला देंगे जी कई बार। किन्नी कु दिक्कत हो रही है, जो मोटर की गल करिए झोना की फसल लगी हुई है, तो पानी की प्रोपर मिल रहा है, लाइट प्रोपर मिल रही हैगी? नहीं मिल रही, लोगों को बहुत परेशानी आ रही है। और दूजा जी लोग जनरेटर चला रहे हैं और पानी तुम फसलों का विच जाके देख लो, जिन्हों पाँच किले के भी मोटर लगियां, 5-5, 7-7 HP दी मोटर लगियां, उन्हों का पानी भी पूरा नहीं फड़ रहा जी। तो जेडे लोगों ने मतलब सांझियां मोटर ने जिमें 10-10, 12-12 किले आ, वह लोग झोना वाहते मजबूर हो रहे हैं। झोने च गंद बहुत हो रहा और किसान इस को बहुत परेशानी च ने। लाइट नहीं आ रही, प्रोपर लाइट नहीं मिल रही, पूरी लाइट नहीं मिल रही। नहीं बिल्कुल नहीं मिल रही। 8 घंटे का इन्होंने चोन मैनोफेस्टो च पंजाब सरकार ने वादा किया भी 8 घंटे दिन के टाइम लाइट देंगे, पर दिन के टाइम तो की सू तो मतलब हूँ मतलब 2-10 वाली बारी चलती है, कोई चलती है, पर फिर भी लाइट सानू वो तो वार घंटे 5-6 घंटे वह भी हूँ देन लगे। जो लोगों ने रौला पाया, सारिया मतलब विरोधी धिर ने पाया, इन्हों राजनीतिक पार्टियां ने पाया और जोड़े मतलब पंजाब के लोगों ने लोगों ने धरने लाए, बिजली ग्रिड करे आ, रोड दे आए ने, पर इस दे बावजूद भी सानू हुण 6 तो मतलब 6 घंटे लाइट एवरेज मिल रही है जी। देखा जाए तो पिंडा दे विच लाइट नहीं आ रही, तुहाडे घरां दे विच किन्नी कु दिक्कत हो जांदी गर्मी दे विच? दिक्कत जी तुहाडे सामने आ भी साढ़े पिंडा दे विच सहूलतां बहुत घट ने, मतलब ना तो जनरेटर ने लोगों को आम, ना ही सारे घर इनवर्टर ने। जिहड़े बजुर्ग बीमार ने उन्हां दा बहुत बुरा हाल हो रहा है। हुण तुसीं बाहर देखिया ही है भी लोग सड़कां ते बैठे आ, रुखां दे थल्ले बच्चियां दीआं क्लासां ने, ऑनलाइन क्लासां लग रही, स्कूल बंद ने, और जिन्होंने घर इनवर्टर नहीं है, जनरेटर नहीं है, उन्होंने बहुत ज़्यादा परेशानी आ रही है। की मांग करते सरकार तो? सरकार तो मांग यही करते हैं भी लाइट प्रोपर छड़ो, और पर लोगों ने बहुत ज़्यादा जोर लाया, पर अजे सरकार टस तो मस नहीं हो रही, सरकार के कन्न ते जूं नहीं सरक रही, जिस करके लोगों का मतलब ज आम करके पेंडू जीवन बहुत प्रभावित हो रहा है। ना तो बच्चों मतलब प्रोपर पढ़ाई की दिक्कत आ रही है, जोड़े बजुर्ग बीमार बैठे ने जिन्हों की उम्र ज़्यादा है मतलब बीमार ने, उन्होंने लोगों को बहुत मुश्किल आ रही जी पिंड। बहुत घट दिहाड़ी कि देर आती है लाइट? ਹੁਣ ਸਵੇਰ ਦੀ 10 ਵਜੇ ਦੀ ਗਈ ਹੈ, 9:30 ਵਜੇ ਦੀ। ਹੁਣ 12 ਵਜੇ ਤੱਕ ਚਾਂਸ ਨਹੀਂ ਆਉਣ ਦੇ, ਆਵੇ ਆਵੇ ਨਾ ਆਵੇ ਨਾ ਆਵੇ, ਸਾਰਾ ਦਿਨ ਇਸ ਤਰ੍ਹਾਂ ਪੱਕੀਆਂ ਤੇ ਦਰਖਤਾਂ ਤੇ ਬਹਿ ਰਹੀ ਤੇ। ਰਾਤ ਨੂੰ ਵੀ ਜਾਂਦੀ ਹੈ? ਬਹੁਤ ਜਾਂਦੀ ਹੈ ਜੀ। ਸਰਕਾਰ ਤਾਂ ਕਹਿੰਦੀ ਹੈ ਕਿ ਲਾਈਟ ਅਸੀਂ ਪੂਰੀ ਦੇ ਰਹੇ ਹੈਗੇ ਹਾਂ, ਲਾਈਟ ਪੂਰੀ ਆ ਰਹੀ ਹੈ ਤੁਹਾਡੇ? ਨਹੀਂ ਜੀ ਨਹੀਂ ਆ ਰਹੀ। ਕਿੰਨੀ ਕੁ ਦਿੱਕਤ ਹੁੰਦੀ ਜਦੋਂ ਲਾਈਟ ਨਹੀਂ ਹੁੰਦੀ ਘਰ 'ਚ? ਦਿੱਕਤ ਤਾਂ ਫਿਰ ਹੁਣ ਫਿਰ ਤੁਹਾਨੂੰ ਪਤਾ ਹੀ ਹੈ ਵੀ ਦਿੱਕਤ ਆ, ਹੁਣ ਬਾਹਰ ਬੈਠੇ ਹੋਏ ਹਾਂ, ਹਸਬੈਂਡ ਉਹ ਬੈਠੇ ਹੋਏ ਨੇ ਪੱਖੀ ਲੈ ਕੇ, ਅਸੀਂ ਇੱਥੇ ਬੈਠੇ ਹੋਏ ਹਾਂ, ਘਰ ਭੀੜੇ ਨੇ, ਘਰਾਂ 'ਚ ਹਵਾ ਤਾਂ ਆਉਂਦੀ ਨਹੀਂ, ਫਿਰ ਘਰਾਂ 'ਚ ਬਾਹਰ ਬਹੁਤ ਦਿੱਕਤ ਆਉਂਦੀ, ਲਾਈਟ ਤੋਂ ਬਿਨਾਂ ਤਾਂ ਦਿੱਕਤ ਹੀ ਦਿੱਕਤ ਹੈ ਹਰ ਇੱਕ ਕੰਮ ਦੀ। ਅਤੇ ਬਿੱਲ ਕਾਫੀ ਆਉਂਦੇ ਆ? ਬਿੱਲ ਬਹੁਤ ਜ਼ਿਆਦਾ ਆਉਂਦੇ, ਬਿੱਲਾਂ ਨੇ ਤਾਂ ਸਾਡਾ ਨਾ ਲੋ ਪੀ ਛੱਡਿਆ, ਪਰ ਬੱਤੀ ਨਹੀਂ ਆਉਂਦੀ, ਬੱਤੀ ਨਹੀਂ ਆਉਂਦੀ। ਬੱਤੀ ਕੀ ਮੰਗ ਕਰਦੇ ਹੋ ਕਿ ਲਾਈਟ ਹੋਣੀ ਚਾਹੀਦੀ ਹੈ? ਅਸਤਾਂ ਨੇ ਲਾਈਟ ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਹੈ, ਅਤੇ ਬਿੱਲ ਘੱਟ ਤੋਂ ਘੱਟ ਹੋਣੇ ਚਾਹੀਦੇ, ਕਿਉਂ ਬੰਦ ਨੇ ਤੇ ਬੱਚੇ ਬਿੱਲ ਵੀ ਕਿੱਥੋਂ ਉਤਾਰਨੇ, ਇੰਨੇ ਇੰਨੇ ਜਦੋਂ ਰੁਜ਼ਗਾਰ ਹੀ ਬੰਦ ਨੇ ਤੇ ਬੱਤੀ ਵੀ ਨਹੀਂ ਆਉਂਦੀ ਤੇ ਰੁਜ਼ਗਾਰ ਵੀ ਨਹੀਂ ਹੈਗੇ ਤੇ ਬਿੱਲ ਇੰਨੇ ਇੰਨੇ ਭਰੀ ਜਾਂਦੇ, ਇੰਨੇ ਬਿੱਲ ਬਹੁਤ ਲਾਈਟ ਬਹੁਤ ਘੱਟ ਜੀ, 4 ਘੰਟੇ ਦਿਨੇ ਘੱਟ ਸਮਝ ਲਓ, 2-2 ਘੰਟੇ ਕਰਕੇ ਤੇ ਇੰਨਾ ਹੀ ਰਾਤ ਨੂੰ ਲਾ ਦਿੰਦੇ ਆ। ਕਿੰਨਾ ਕੁ ਔਖਾ ਹੋ ਰਿਹਾ? ਬਹੁਤ ਔਖਾ ਜਿਹਾ, ਵੇਖੋ ਦਰਖਤਾਂ ਥੱਲੇ ਬਾਹਰ ਨਿਕਲ ਕੇ ਬੈਠੇ ਹਾਂ, ਜਿਹੜਾ ਮਾੜਾ ਬੰਦਾ ਉਹ AC ਨਹੀਂ ਲਵਾ ਸਕਦਾ, ਜਾਂ ਉਹਨੇ ਇਨਵੇਟਰ ਹੈ ਨਹੀਂ, ਘਰੇ ਪੱਖਾ ਨਹੀਂ ਚੱਲਦਾ, ਕੁਛ ਨਹੀਂ,
ਤੇ ਬਿੱਲ ਬਹੁਤ ਜ਼ਿਆਦਾ ਆਉਂਦੇ ਆ ਜੀ। ਇੱਕ ਸਿਲੰਡਰ ਬਹੁਤ ਮਹਿੰਗਾ ਜੀ, ਇਸ ਗੱਲ ਤੋਂ ਬਹੁਤ ਦੁਖੀ ਹੋਏ ਕਿ ਬਿੱਲ ਸਾਨੂੰ ਅੱਜ 6,000 ਰੁਪਈਆ ਮੈਂ ਬਿੱਲ, ਪੱਖੇ 2 ਚੱਲਦੇ ਘਰੇ ਤੇ ਕੱਟ ਲੱਗ ਕੇ ਵੀ, ਤੇ 2 ਮਤਲਬ ਬਲਬਾ ਜਾਂ ਤੇ ਜਾਂ ਇੱਕ ਮੋਟਰ ਹੈ ਬਸ ਪਾਣੀ ਪੀਣ ਵਾਲੀ। ਕਿੰਨਾ ਕੁ ਕੱਟ ਲੱਗ ਰਿਹਾ ਹੈਗਾ? 2 ਘੰਟੇ 2-3 ਘੰਟੇ ਦਿਨੇ ਲਾਉਂਦੇ ਆ, 4 ਘੰਟੇ ਗਿਣ ਲਓ ਤੇ 4 ਹੀ ਰਾਤ ਨੂੰ ਲਾ ਦਿੰਦੇ ਆ। ਕਿੰਨੀ ਕੁ ਦਿੱਕਤ ਹੋ ਰਹੀ ਗਰਮੀ ਦੇ ਵਿੱਚ? ਬਹੁਤ ਜ਼ਿਆਦਾ ਦਿੱਕਤ ਹੈ ਜੀ, ਹਾਂ। ਦਰਖਤਾਂ ਦੇ ਥੱਲੇ ਬਾਹਰ ਬਹਿਣਾ ਪੈਂਦਾ ਜੀ, ਇਨਵੇਟਰ ਹੈ ਨਹੀਂ ਘਰੇ। ਬੱਤੀ ਬਹੁਤ ਘੱਟ, 4-4 ਘੰਟੇ ਲਾਈਟ ਗਈ ਨੀ ਦਿਨੇ, ਤੇ ਮਰਜ਼ੀ ਦਾ ਗਰਮੀ ਦੇ ਵਿੱਚ ਕੋਈ ਇੱਥੇ ਥਾਂ ਨੀ, ਕੋਈ ਪੁੱਛਦਾ ਨੀ, ਦੱਸ ਬਿੱਲ ਥੱਬੇ ਥੱਬੇ ਆਈ ਜਾਂਦਾ। ਸਿਰਫ ਸਾਡਾ ਇੱਕ ਪੱਖਾ ਤੇ ਇੱਕ ਫਰਿੱਜ ਤੇ 1600 ਬਿੱਲ ਸਾਨੂੰ ਆ ਗਿਆ। ਬੜੇ ਤੰਗ ਹੋ ਗਿਆ, ਸਾਨੂੰ ਦੁਖੀ ਹੋ ਗਿਆ, ਸਿਲੰਡਰ ਤੇ ਬੱਤੀ ਉੱਤੋਂ ਬਹੁਤ ਤੰਗ ਹੋਇਆ ਪਿਆ। ਲਾਈਟ ਆਉਂਦੀ ਨਹੀਂ ਹੈਗੀ, ਲਾਈਟ ਬਿਲਕੁਲ ਨਾ, ਤੇ ਜਿੰਨਾ ਤੰਗ ਬੱਚੇ ਵਿਚਾਰੇ ਨਿੱਕੇ ਨਿੱਕੇ ਰੋਂਦੇ ਪਏ ਨੇ, ਤੇ ਬੁਰਾ ਹਾਲ ਹੈ ਸਾਡੀ, ਕੁਛ ਹੁੰਦਾ ਹੈਗਾ। ਬੱਤੀ ਤੇ ਸਿਲੰਡਰ ਦਾ ਹੋਣਾ ਚਾਹੀਦਾ ਜੀ ਕੁਛ, ਤੇ ਬਾਕੀ ਇਹ ਕਰੇ ਦੁਨੀਆ ਸਾਰੀ ਤੰਗ, 4-4 ਘੰਟੇ ਬੱਤੀ ਗਈ ਰਹਿੰਦੀ ਜੀ, ਤੇ ਦੋਹੀ ਬਹੁਤ ਹੁੰਦਾ, ਨਿੱਕੇ ਨਿੱਕੇ ਬੱਚੇ ਕੱਪਦੇ ਪਏ ਵਿਚਾਰੇ। ਕਿੰਨੀ ਕੁ ਲਾਈਟ ਦਿੱਕਤ ਦੇ ਰਹੀ ਹੈਗੀ? ਬਹੁਤ ਜ਼ਿਆਦਾ ਦਿੱਕਤ ਆਉਂਦੀ ਪਈ ਜੀ ਪਿੰਡ ਦੇ ਵਿੱਚ, ਝੋਨੇ ਦੇ ਵਿੱਚ ਤਾਂ 4 ਘੰਟੇ ਬੱਤੀ ਦਿੰਦੇ ਪੈਣੇ, ਕੋਈ ਬੱਤੀ ਨਹੀਂ, ਕੋਈ ਲੈਣਾ ਕੋਈ ਦੇਣਾ ਨਹੀਂ ਆ। ਕਿੰਨੀ ਕੁ ਦਿੱਕਤ ਹੋ ਜਾਂਦੀ ਜਦੋਂ ਲਾਈਟ ਜਾਂਦੀ ਹੈਗੀ ਹੈ? ਬਹੁਤ ਜ਼ਿਆਦਾ ਦਿੱਕਤ ਹੁੰਦੀ, ਤੁਹਾਡੇ ਸਾਹਮਣੇ ਕੋਈ ਪੱਖੀਆਂ ਚੱਲੋ ਜਾਂ ਕੁਛ ਕਰੋ ਜਾਂ ਇਹ ਵੋ, ਸੌ ਤਰੀਕੇ ਨਾਲ ਨਹੀਂ, ਤਾਂ ਬਹੁਤ ਦਿੱਕਤ ਜ਼ਿਆਦੀ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ? ਬਿਲਕੁਲ ਜੀ, ਧਿਆਨ ਦੇਣਾ ਚਾਹੀਦਾ, ਸਰਕਾਰ ਦਿੰਦੀ ਨਹੀਂ ਨਾ ਧਿਆਨ, ਤਾਂ ਧਿਆਨ ਦੇਣਾ ਚਾਹੀਦਾ। ਬਹੁਤ ਬੁਰਾ ਹਾਲ ਹੋ ਜਾਂਦਾ, ਪਸੀਨੇ ਪਸੀਨੇ ਹੋ ਜਾਂਦਾ ਬੈਠੇ ਬੈਠੇ, ਕਾਫੀ ਔਖਾ ਹੋ ਜਾਂਦਾ ਹੋਊਗਾ। ਹਾਂਜੀ, ਤੇ ਫਿਰ ਤੁਸੀਂ ਬਾਹਰ ਹੀ ਬੈਠਦੇ ਹੋ? ਬਾਹਰ ਬੈਠ ਜਾਈਦਾ। ਅੱਛਾ, ਤੇ ਫਿਰ ਪੱਖੀ ਚੱਲਦੇ? ਹਾਂਜੀ, ਤੇ ਕਾਫੀ ਮੁਸ਼ਕਲ ਹੋ ਜਾਂਦੀ, ਕਾਫੀ ਮੁਸ਼ਕਲ ਹੋ ਜਾਂਦੀ, ਰਾਤੀ ਵੀ ਬਹੁਤ ਕੱਟ ਲਾਉਂਦੇ ਆ। ਅੱਛਾ, ਤੇ ਰਾਤੀ ਵੀ ਨੀਂਦ ਫਿਰ ਅਵਿਆਰ ਹੋ ਜਾਂਦੀ ਆ। ਪੁੱਛਿਆ ਨਹੀਂ ਕਦੀ ਇਹਨਾਂ ਤੋਂ ਕਿ ਕਿਉਂ ਲਾਉਂਦੇ ਕੱਟ? ਪੁੱਛੇ ਨਹੀਂ ਕਦੀ, ਹਾਂ ਦੱਸਦੇ ਨਹੀਂ। ਅੱਜ ਤੇ ਦਿੱਕਤ ਤਾਂ ਬਹੁਤ ਆਉਂਦੀ ਹੈ। ਕਿੰਨੀ ਕੁ ਲਾਈਟ ਆ ਰਹੀ ਹੈ ਜੇ ਦਿਨ ਦੀ ਗੱਲ ਕਰੀਏ ਤਾਂ? ਦਿਨ 'ਚ 2-3 ਵਾਰ ਲਾਈਟ ਚਲੀ ਜਾਂਦੀ ਹੈ, ਤੇ ਕਿੰਨਾ ਕਿੰਨਾ ਚਿਰ ਆਉਂਦੀ ਨਹੀਂ ਲਾਈਟ ਤਾਂ। ਤੇ ਗਰਮੀ ਦੇ ਵਿੱਚ ਕਿੰਨਾ ਕੁ ਬੁਰਾ ਹਾਲ ਹੋ ਜਾਂਦਾ, ਹੁਣ ਵੀ ਤੁਸੀਂ ਪੱਖੀ ਚੱਲ ਰਹੇ ਹੋ? ਹਾਂਜੀ, ਲਾਈਟ ਤਾਂ ਫਿਰ ਚਲੀ ਜਾਏ, ਗਰਮੀ ਤਾਂ ਬਹੁਤ ਬੁਰਾ ਹਾਲ ਹੈ, ਪਸੀਨਾ ਇੰਨਾ ਪਸੀਨੋ ਪਸੀਨ ਹੋ ਜਾਈਦਾ ਹੈ, ਬੱਚੇ ਵੀ ਬਹੁਤ ਔਖੇ ਹੁੰਦੇ ਨੇ ਫਿਰ। ਤੇ ਫਿਰ ਕਿਵੇਂ ਗਰਮੀ ਦੇ ਵਿੱਚ ਗੁਜ਼ਾਰਾ ਕਰ ਰਹੇ ਹੈਗੇ ਹੋ? ਬਸ ਇਸ ਤਰ੍ਹਾਂ ਹੀ, ਕਦੀ ਦਰਖਤ ਥੱਲੇ ਪੈ ਗਏ, ਪੱਖੀ ਚੱਲੀ ਜਾਂਦੇ ਆ। ਅੱਛਾ, ਤੇ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਲਾਈਟ ਪੂਰੀ ਦੇ ਰਹੇ ਹੈਗੇ ਆ, ਕਿ ਲਾਈਟ ਆਉਂਦੀ ਹੈ ਪਿੰਡਾਂ 'ਚ ਵਾਕਈ? ਨਹੀਂ ਨਹੀਂ, ਲਾਈਟ ਬਹੁਤ ਘੱਟ ਆਉਂਦੀ ਹੈ। ਤੇ ਮੋਟਰਾਂ ਦੀ ਗੱਲ ਕਰ ਲਈਏ, ਖੇਤ ਝੋਨਾ ਲੱਗਾ ਹੋਇਆ, ਉੱਥੇ ਵੀ ਲਾਈਟ ਪੂਰੀ ਆ ਰਹੀ ਹੈ? ਨਹੀਂ, ਉੱਧਰ ਵੀ ਘੱਟ ਆਉਂਦੀ ਲਾਈਟ, ਤਾਂ ਪੂਰੀ ਨਹੀਂ ਦਿੰਦੇ ਲਾਈਟ, ਪੂਰੀ ਨਹੀਂ ਦਿੰਦੇ। ਹਾਂਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਲਾਈਟ ਪੂਰੀ ਦੇਵੇ? ਹਾਂਜੀ ਹਾਂਜੀ, ਦੇਵੇ ਸਰਕਾਰ, ਝੋਨਾ ਵੀ ਪੂਰੀ ਦੇਵੇ, ਝੋਨਾ ਵੀ ਤਿਆਰ ਤਾਂ ਹੀ ਹੁੰਦਾ ਲਾਈਟ ਪਾਣੀ ਹੋਏਗਾ ਤਾਂ। ਜਦੋਂ ਲਾਈਟ ਜਾਂਦੀ ਹੈ ਤਾਂ ਕਿੰਨੀ ਕੁ ਦਿੱਕਤ ਘਰ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਗਰਮੀ ਕਾਫੀ ਹੈਗੀ ਹੈ, ਗਰਮੀ ਪੈ ਰਹੀ ਹੈ? ਦਿੱਕਤ ਤਾਂ ਫਿਰ ਬਹੁਤ ਆਉਂਦੀ ਹੈ ਜਦੋਂ ਨਾ ਚੀਜ਼ਾਂ ਵੀ ਬਹੁਤ, ਫ੍ਰਿਜ ਖਰਾਬ ਹੋ ਜਾਂਦੀਆਂ ਨੇ। ਹੁਸ਼ਿਆਰਪੁਰ ਵਿੱਚ ਵੀ ਲੋਕ ਤੇ ਕਿਸਾਨ ਬਿਜਲੀ ਦੀ ਕਿੱਲਤ ਦਾ ਸਾਹਮਣਾ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਲੁਆਈ ਦਾ ਮੌਸਮ ਹੈ, ਪਰ ਬਿਜਲੀ ਨਾ ਹੋਣ ਦੇ ਕਾਰਨ ਉਹਨਾਂ ਦੀ ਫਸਲ ਸੁੱਕਦੀ ਜਾ ਰਹੀ ਹੈ, ਤੇ ਉਹ ਕੈਪਟਨ ਸਰਕਾਰ ਦੇ ਖਿਲਾਫ ਆਪਣਾ ਗੁੱਸਾ ਜ਼ਾਹਰ ਕਰ ਰਹੇ ਨੇ। ਬਿਜਲੀ ਦੀ ਪੋਜੀਸ਼ਨ ਬਹੁਤ ਨਾਜ਼ੁਕ ਹੈ ਜੀ, ਨਾ ਘਰਾਂ ਵਾਲੀ ਲਾਈਟ ਆਉਂਦੀ ਹੈ, ਨਾ ਖੇਤਾਂ ਵਾਲੀ ਆਉਂਦੀ ਹੈ, ਕਦੇ 5 ਘੰਟੇ 6 ਘੰਟੇ ਲਗਾਤਾਰ ਲਾਈਟ ਚੱਲਦੀ ਹੈ, ਉਹ ਵੀ ਲਗਾਤਾਰ ਨਹੀਂ ਚੱਲਦੀ ਹੈਗੀ, 2 ਘੰਟੇ ਆ ਕੇ ਕੱਟ ਆ ਜਾਂਦਾ, 1 ਘੰਟੇ ਦਾ 1.5 ਘੰਟੇ ਦਾ, ਐਂ ਜਾਣੀ ਕਿਸੇ ਫੀਡਰ 'ਤੇ 6 ਘੰਟੇ ਪੂਰੇ ਕਰ ਜਾਂਦੀ ਹੈ, ਕਿਸੇ 5.5 ਘੰਟੇ ਪੂਰੇ ਕਰ ਜਾਂਦੀ ਹੈ, 7 ਘੰਟੇ ਲਹਿਰਾ ਬਲਾਕ ਦੇ 90 ਪਿੰਡਾਂ 'ਚੋਂ ਕਿਸੇ ਫੀਡਰ 'ਤੇ ਪੂਰੀ ਨਹੀਂ ਹੋਈ, ਜਾਣੀ ਇੰਨੀ ਚਿੰਤਾਜਨਕ ਹਾਲਤ ਹੈ। ਸ਼ਾਮ ਨੂੰ ਉੱਧਰ ਰੋਟੀ ਖਾਣ ਦਾ ਟਾਈਮ ਹੁੰਦਾ, ਮੱਛਰ ਦਾ ਸਮਾਂ ਹੁੰਦਾ, ਵੀ ਚਲੋ ਘੰਟਾ ਪੈ ਲਈਏ, ਪਰ ਉਸ ਸਮੇਂ ਵੀ ਲਾਈਟ ਦਾ ਘੱਟ,
ਦੁਪਹਿਰ ਵੇਲੇ ਜਾਣੀ 2 ਵਜੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਜੀ, ਮੈਂਸਾਂ ਦਾ, ਦੁੱਧ ਵਾਲਿਆਂ ਦਾ, ਜਾਣੀ ਇੰਨੀ ਬਿਜਲੀ ਦੀ ਭੈੜੀ ਹਾਲਤ ਹੈਗੀ ਜਿੰਨੀ ਕਹਿ ਸਕਦੇ ਇੰਨੀ ਸਥਿਤੀ ਕਦੇ ਵੀ ਪਿਛਲੇ 7-8 ਸਾਲਾਂ ਤੋਂ। ਖੇਤਾਂ ਦੇ ਹਾਲਾਤ ਸੁੱਕੀਆਂ ਪਈਆਂ ਜੀ, ਤੇੜਾਂ ਪਾਟ ਰਹੀਆਂ ਨੇ ਜੀ, ਫਸਲਾਂ ਦਾ ਨਾ ਬਾਹਰੇ ਨੇ ਕੋਈ, ਕਈ ਥਾਵੇਂ ਤਾਂ ਜੀਰੀਆਂ ਬਾਹਤੀਆਂ, ਜਾਣੀ ਇਸ ਨਾਲ ਤਾਂ ਇਹ ਲੱਗਦਾ ਗਿਆ ਵੀ ਐਤੀ ਦਾ ਐਡਾ ਵੱਡਾ ਘਾਟਾ ਜਾਣਾ ਕਿਸਾਨੀ ਦਾ। ਬਿਜਲੀ ਬੋਰਡ ਦੇ ਜਿਹੜੇ ਅਫਸਰ ਹੈ ਉਹ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਕਹਿ ਰਹੇ ਨੇ ਵੀ ਬਿਜਲੀ ਤੁਹਾਨੂੰ ਪੂਰੀ ਮਿਲੂਗੀ, ਆਪਣੀ ਮੀਟਿੰਗਾਂ ਕਰ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ ਫਿਰ? ਦੇਖੋ ਜੀ, ਉਹ ਗੋਗਰੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈਗੀ, ਸਾਡੇ ਹੁੰਦੇ ਤਾਂ ਨਹੀਂ ਕੋਈ ਜਾਂਦਾ, ਕਿਉਂਕਿ ਫਿਰ ਅਸੀਂ ਤਾਂ ਸਵਾਲ ਕਰ ਲੈਂਦੇ ਵੀ ਕਦੋਂ ਮਿਲੂਗੀ ਜੀ, ਕਿੱਦਾਂ ਮਿਲੂਗੀ, ਕਿਹੜੇ ਫੀਡਰ 'ਤੇ ਮਿਲੂਗੀ, ਸਾਨੂੰ ਦੱਸ ਦਿਓ। ਬਿਜਲੀ ਬੋਰਡ ਤਾਂ ਪਿੰਡਾਂ ਦੇ ਵਿੱਚ ਨਹੀਂ ਜਾ ਰਿਹਾ ਹੈਗਾ, ਊਂ ਠੀਕ ਹੈ ਵੀ ਗੈਲੋਂ ਚੋਰੀਆਂ ਛਪੋਰੀਆਂ ਜਾ ਰਹੇ ਹੋਣਗੇ, ਸਾਡੇ ਉਹ ਨੌਲੇਜ 'ਚ ਨਹੀਂ ਹੈਗੇ। ਅਸੀਂ ਤਾਂ ਆਪ ਬਿਜਲੀ ਬੋਰਡ ਦੇ ਅਧਿਕਾਰੀਆਂ ਕੋਲ ਜਾ ਰਹੇ ਹਾਂ, ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਹੱਥ ਖੜੇ ਨੇ, ਉਹ ਸਾਫ਼ ਤੌਰ 'ਤੇ ਕਹਿ ਰਹੇ ਨੇ ਵੀ ਪ੍ਰਧਾਨ ਜੀ ਲਾਈਟ ਨਹੀਂ ਦੇ ਸਕਦੇ ਹੈਗੇ। ਪ੍ਰਧਾਨ ਜੀ, ਬਿਜਲੀ ਬੋਰਡ ਨੇ ਇੱਕ ਲਿਖਤੀ ਰੂਪ ਦੇ ਵਿੱਚ ਤੁਹਾਨੂੰ ਇੱਕ ਲੈਟਰ ਵੀ ਜਾਰੀ ਕਰਿਆ ਸੀ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੀ ਬਿਜਲੀ ਪੂਰੀ ਦਿੱਤੀ ਜਾਵੇ। ਦੇਖੋ ਜੀ, ਉਹ ਗੱਲ ਇਹ ਸੀ ਵੀ ਹੁਣ ਕਿਸਾਨੀ ਕੀ ਕਰੇ, ਅੱਕੀ ਪਈ ਹੈ, ਉੱਥੋਂ ਉੱਥੋਂ ਗਰਿੱਡਾਂ 'ਤੇ ਧਰਨੇ ਲਾ ਰਹੇ ਨੇ, ਰੋਡਾਂ ਜਾਮ ਕਰ ਰਹੇ ਨੇ, ਉਹਨਾਂ ਨੇ ਇੱਕ ਨਵਾਂ ਕੱਢ ਲਿਆ ਵੀ ਸਾਨੂੰ ਮਤਲਬ ਲਿਖਤੀ ਲੈਟਰ ਦੇ ਤਾ ਵੀ ਜੀ ਅਸੀਂ, ਸਾਨੂੰ 1-2 ਦਿਨ ਦਾ ਸਮਾਂ ਦਿਓ ਵੀ ਗਰਿੱਡਾਂ 'ਤੇ ਤੁਸੀਂ ਨਾ ਬੈਠੋ, ਰੋਡਾਂ ਜਾਮ ਨਾ ਕਰੋ, ਅਸੀਂ ਤੁਹਾਨੂੰ ਬਿਜਲੀ ਪੂਰੀ ਦੇਵਾਂਗੇ। ਪਰ ਬਿਜਲੀ ਪੂਰੀ ਕਿਤੇ ਵੀ ਨਹੀਂ ਦਿੱਤੀ ਹੈਗੀ, ਪੂਰੀ ਤਾਂ ਕੀ ਅੱਧੀ ਵੀ ਨਹੀਂ ਦਿੱਤੀ ਜੀ, ਪਾਉਣੀ ਨਹੀਂ ਦਿੱਤੀ, ਸਾਡੇ ਕੋਲ ਤਾਂ ਬਿਜਲੀ ਹੈ ਹੀ ਨਹੀਂ ਆ। ਦੇਖੋ ਤੁਸੀਂ ਜਾ ਕੇ ਖੇਤ ਦੇ ਵਿੱਚ ਖੜੇ ਹਾਂ, ਆਪਾਂ ਲਾਈਟ ਦਾ ਕੀ ਹਾਲ ਹੈ, ਤੇੜਾਂ ਪਾਟੀਆਂ ਪਈਆਂ ਨੇਗੀਆਂ, ਪਾਣੀ ਪੂਰਾ ਹੋ ਹੀ ਨਹੀਂ ਸਕਦਾ, ਜੀਰੀ ਲੱਗਣ ਗਣੀ ਵੀ ਬਹੁਤ ਪਈ ਹੈ ਜੀ, ਅਸੀਂ ਤਾਂ ਸਾਡੀ ਜੀਰੀ ਬਾਕੀ ਬਹੁਤ ਹੈ ਜੀ। ਇਹ ਧਰਨੇ ਤਾਂ ਜੀ ਚੱਲਦਾ ਤਕਰੀਬਨ ਪਹਿਲਾਂ ਤੋਂ ਰਹੇ ਨੇ ਪਏ, ਪਿਛਲੀ ਵਾਰੀ ਸੁਖਬੀਰ ਵੀ ਦਮ ਗਜੇ ਮਾਰਦਾ ਵੱਗ ਗਿਆ, 24 ਘੰਟੇ ਵਾਧੂ ਲਾਈਟ ਅਸੀਂ ਵਾਧੂ ਕਰ ਦਿਆਂਗੇ, ਫਲਾਣੀ ਸਟੇਟ ਨੂੰ ਦੇ ਦੇਵਾਂਗੇ, ਧਿੰਕੜੀ ਨੂੰ ਦੇ ਦਾਂਗੇ, ਪਰ ਪਿਛਲੇ 10 ਘੰਟੇ ਉਹ ਵੀ ਕਰਦੇ ਤੇ 8-10 ਘੰਟੇ ਵੀ ਲਾਈਟ ਦੇਵਾਂਗੇ, ਪਿੰਡਾਂ 'ਚ ਨਹੀਂ ਕੱਟ ਲੱਗਣ ਦੇਵਾਂਗੇ। ਇਹ ਵੀ ਹੁਣ 8 ਘੰਟੇ ਦਾ ਵਾਅਦਾ ਕਰਿਆ ਹੋਇਆ ਕੈਪਟਨ ਸਰਕਾਰ ਨੇ, ਹੁਣ ਵੀ ਕਿਤੇ 5 ਘੰਟੇ ਆ ਗਈ, ਕਿਤੇ 4 ਆ ਗਈ, ਕਿਤੇ 7 ਆ ਗਈ, ਘਰਾਂ 'ਚ ਵੀ ਕੱਟ, ਖੇਤਾਂ ਵਾਲੀਆਂ ਮੋਟਰਾਂ ਦੇ ਵੀ ਕੱਟ, ਬਹੁਤ ਵੱਡੀ ਦਿੱਕਤ ਹੈ ਜੀ ਲੋਕਾਂ ਨੂੰ। ਮਹਿੰਗੇ ਭਾਅ, ਡੀਜ਼ਲ ਹੋ ਗਿਆ, ਡੀਜ਼ਲ ਫੂਕ ਕੇ ਨਹੀਂ ਜੀਰੀ ਪਗਾ ਸਕਦੇ, ਇਹਦੇ ਵਾਸਤੇ ਬਹੁਤ ਦਿੱਕਤ ਹੈ ਜੀ। ਸਰਕਾਰਾਂ ਲੋਕਾਂ ਨਾਲ ਝੂਠ ਬੋਲਦੀਆਂ ਨੇ, ਵਾਅਦੇ ਕਰਦੀਆਂ ਨੇ, ਪਰ ਵਾਅਦੇ ਕਰਕੇ ਲੋਕਾਂ ਨਾਲ ਪੂਰੇ ਨਹੀਂ ਉਤਰਦੀਆਂ। ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਖੇਤਾਂ ਦੇ, ਕਿਉਂਕਿ ਖੇਤਾਂ ਸੁੱਕੇ ਪਏ ਨੇ, ਕਿਸ ਤਰ੍ਹਾਂ ਲੱਗ ਰਿਹਾ ਵੀ ਅੱਗੇ ਜਿਹੜਾ ਸੀਜ਼ਨ ਹੈ, ਹੁਣ ਮੌਸਮ ਹੈ, ਮੌਸਮ ਵੀ ਮੌਨਸੂਨ ਨਹੀਂ ਹੋਈ, ਖੇਤਾਂ ਦੇ ਜਿਹੜੇ ਹਾਲਾਤ ਨੇ ਜੀ, ਜੀਰੀ ਵਾਲੀ ਤਾਂ ਗੱਲ ਜੋ ਹੈ, ਜਿਹੜੇ ਲੋਕਾਂ ਨੇ ਡੰਗਰਾਂ ਨੂੰ ਹਰਾ ਚਾਰਾ ਪਾਉਣਾ ਹੈ ਜਾਂ ਮੱਕੀਆਂ ਬੀਜੀਆਂ ਹੋਈਆਂ ਨੇ, ਮੱਕੀਆਂ ਵੀ ਪਾਣੀ ਕਰਨੀ ਉਹ ਸੁੱਕ ਰਹੀਆਂ ਨੇ, ਜੀਰੀਆਂ 'ਚ ਪਾਣੀ ਨਹੀਂ ਹੈਗਾ, ਉਧਰੋਂ ਨਹਿਰੀ ਪਾਣੀ ਦੀ ਵੀ ਦਿੱਕਤ ਆ ਰਹੀ ਹੈ, ਅਤੇ ਖੇਤ ਵਾਲੀਆਂ ਮੋਟਰਾਂ ਦੀ ਵੀ ਬਹੁਤ ਵੱਡੀ ਦਿੱਕਤ ਹੈ ਜੀ। ਕਿਉਂਕਿ ਜਿਹੜੇ ਕਿਸੇ ਦੇ ਕੋਈ ਦੁੱਧ ਪਾ ਕੇ ਵਕਤ ਕੱਟ ਰਿਹਾ, ਉਹਨਾਂ ਦੇ ਡੰਗਰਾਂ ਨੂੰ ਹਰਾ ਚਾਰਾ ਨਾ ਮਿਲਿਆ, ਉਹ ਕਬੀਲਦਾਰੀਆਂ ਵੀ ਦੁੱਧ ਦੇ ਸਿਰ 'ਤੇ ਚੱਲ ਰਹੀਆਂ ਨੇ, ਇਹ ਕੱਖ ਨਹੀਂ ਮਿਲ ਰਹੇ ਡੰਗਰਾਂ ਨੂੰ, ਜੀਰੀ ਦੇ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ, ਵਿੱਚ ਤਾਂ ਹੁਣ ਤਿਆਰ ਹੋਏ ਖੜੇ ਨੇ ਜੀਰੀਆਂ। ਹਾਲਾਤ ਦੇਖੋ ਜੀ, ਬਹੁਤ ਭਿਆਨਕ ਹਾਲਾਤ ਨੇ, ਸੋਕੇ ਵਾਲੀ ਹਾਲਤ ਬਣੀ ਪਈ ਹੈ, ਜਿੱਥੇ ਜੀਰੀ ਦਾ ਸੀਜ਼ਨ ਹੈ ਪੂਰਾ, ਜੀਰੀ ਨੇ ਲੱਗਣਾ ਤੀ, ਉੱਥੇ ਜੀਰੀ ਜਿਹੜੀ ਲਾਤੀ ਉਹਨਾਂ ਦੇ ਵਿੱਚ ਵੱਡੀਆਂ ਤੇੜਾਂ ਪੈ ਕੇ ਉੱਥੇ ਜਿਹੜੀ ਜੀਰੀ ਨੂੰ ਪਾਣੀ ਲੱਗਣਾ, ਉਹਨੂੰ ਪਾਣੀ ਵੀ ਸਿਰੇ ਨਹੀਂ ਲੱਗ ਰਿਹਾ ਜਿੰਨੀ ਕੁ ਲਾਈਟ ਆਉਂਦੀ ਹੈ। ਲਾਈਟ ਸਰਕਾਰ ਹੈ ਜਿਹੜੀ ਉਹ ਕਹਿ ਰਹੀ ਹੈ ਵੀ 8 ਘੰਟੇ ਦੇਵਾਂਗੇ ਅਸੀਂ ਸੀਜ਼ਨ ਦੇ ਵਿੱਚ, ਪਰ ਜਿਹੜੀ ਲਾਈਟ ਹੈ ਉਹ 4 ਤੋਂ ਲੈ ਕੇ 5 ਘੰਟੇ ਜਿਹੜੀ ਆ ਰਹੀ ਹੈ। ਜਿਹੜੀ ਜੀਰੀ ਕਿਸਾਨਾਂ ਨੇ ਮੋਟਰਾਂ ਦੇ ਉੱਪਰ ਲਾਈ ਹੋਈ ਹੈ, ਕਿਸੇ ਨੇ 4 ਏਕੜ ਲਾਈ ਹੈ, ਕਿਸੇ ਨੇ 5 ਏਕੜ ਲਾਈ ਹੈ, ਜਿੰਨੀ ਲਾਈਟ ਸਰਕਾਰ ਦੇ ਰਹੀ ਹੈ ਹੁਣ 5-4 ਘੰਟੇ, ਉਸ ਲਾਈਟ ਦੇ ਨਾਲ ਜਿਹੜੀ ਜੀਰੀ ਲਾਈ ਹੋਈ ਹੈ ਉਸ ਦੇ ਵਿੱਚ ਵੀ ਪਾਣੀ ਨਹੀਂ ਪੈ ਰਿਹਾ, ਉਹਦੇ ਵਿੱਚ ਤਰੇੜਾਂ ਪੈ ਕੇ ਉਸ ਜੀਰੀ ਦੇ ਵਿੱਚ ਵੀ ਜਿਹੜੇ ਕੱਖ ਉੱਗ ਰਹੇ ਨੇ। ਜਿਹੜੀ ਹੋਰ ਜੀਰੀ ਲਾਉਣੀ ਹੈ, ਹਰੇਕ ਕਿਸਾਨ ਦੇ 2-2, 4-4 ਕਿੱਲੇ ਹਲੇ ਜੀਰੀ ਲੱਗਣ ਕਣੀਓ ਰਹਿ ਰਹੇ ਨੇ। ਜਿਹੜਾ ਪਸ਼ੂਆਂ ਦਾ ਗਹਿਰਾ ਹੈ ਉਹ ਵੀ ਪਾਣੀ ਕਣੀਓ ਹੈ ਜਿਹੜਾ ਉਹ ਜਾ ਰਿਹਾ, ਕਿਉਂਕਿ ਪਾਣੀ ਜੀਰੀਆਂ ਦਾ ਪੂਰਾ ਨਹੀਂ ਹੋ ਰਿਹਾ। ਜਿਹਨੇ ਸਬਜ਼ੀ ਲਾਈ ਹੈ, ਕੋਈ ਕੱਦੂ ਦੀਆਂ ਬੇਲਾਂ ਲਾਈਆਂ ਨੇ, ਕੋਈ ਸਬਜ਼ੀ ਕਾਸ਼ਤ ਕਰ ਰਿਹਾ, ਉਹ ਪਾਣੀ ਕਣੀਓ ਜਾ ਰਹੀਆਂ ਨੇ। ਜਿੱਥੇ ਕੁਦਰਤ ਦੀ ਮਾਰ ਹੈ ਉੱਥੇ ਸਰਕਾਰਾਂ ਦੀ ਮਾਰ ਹੈ ਕਿਸਾਨੀ 'ਤੇ, ਕਿਉਂਕਿ ਕਿਸਾਨੀ ਨੇ ਸਿਰਫ 90 ਦਿਨ ਵੱਧ ਜਿਹੜਾ ਸੀਜ਼ਨ ਹੁੰਦਾ ਜੀਰੀ ਦਾ ਸੀਜ਼ਨ ਹੈ ਉਹਦੇ ਅੱਜ ਕੱਲ੍ਹ ਲੋੜ ਹੁੰਦੀ ਹੈ। ਇਸ ਕਰਕੇ ਸਰਕਾਰਾਂ ਵੱਡੇ ਜਿਹੜੇ ਦਾਅਵੇ ਕਰਦੀਆਂ ਨੇ ਉਹ ਤਾਂ ਹੋਰ ਤਾਂ ਪੂਰੇ ਕਰਨੀ ਕੀ ਤੇ ਕਰਜ਼ਾ ਮਾਫ਼ ਕਰਨਾ, ਹੋਰ ਕੀ ਕਰਨਾ, ਪਰ ਇਹ ਜਿਹੜਾ ਸੀਜ਼ਨ ਹੈ ਇਹਦੇ ਵਿੱਚ 8 ਘੰਟੇ ਲਾਈਟ ਹੈ ਨਿਰਵਿਘਨ ਹੈ ਜਿਹੜੀ ਉਹ ਵੀ ਨਹੀਂ ਦੇ ਰਹੇ, ਕਿਉਂਕਿ ਜਦ ਇਹਨਾਂ ਨੂੰ ਪਤਾ ਸੀ ਸਰਕਾਰ ਨੂੰ ਵੀ ਸੀਜ਼ਨ ਆਉਣ ਵਾਲਾ, ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕਰਿਆ। ਇਹ ਪ੍ਰਬੰਧ ਸਰਕਾਰਾਂ ਨੇ ਜਿਹੜੀਆਂ ਜਾਣ ਕੇ ਨਹੀਂ ਕਰ ਰਹੀਆਂ, ਕਿਉਂਕਿ ਜਿਹੜੀ ਖੇਤੀ ਹੈ ਇਸ ਤੋਂ ਜਿਹੜੀ ਕਿਸਾਨੀ ਹੈ ਇਸ ਨੂੰ ਇਹ ਸਰਕਾਰਾਂ ਪੁਸ਼ ਆਊਟ ਕਰਨਾ ਚਾਹੁੰਦੀਆਂ ਨੇ, ਇਸ ਕਿਸਾਨੀ ਤੋਂ ਕਿਸਾਨੀ ਨੂੰ ਜ਼ਮੀਨ ਤੋਂ ਹਟਾ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹ ਜ਼ਮੀਨਾਂ ਦੇਣੀਆਂ ਚਾਹੁੰਦੀਆਂ ਨੇ।
ਤਾਂ ਕਿ ਜਿਹੜੇ ਕਿਸਾਨ ਨੇ ਇਸ ਜਿਹੜੀ ਜ਼ਮੀਨ ਹੈ ਇਸ 'ਤੇ ਖੇਤੀ ਨਾ ਕਰਨ, ਇਹਨਾਂ ਦਾ ਜਿਹੜਾ ਇਸ ਖੇਤੀ ਹੈ ਜਿਹੜਾ ਇਸ ਤੋਂ ਜਿਹੜਾ ਆਪਣਾ ਮਨ ਹੈ ਭੰਗ ਹੋ ਜਾਵੇ। ਇਸ ਕਰਕੇ ਅੱਜ ਜਿਹੜੀ ਹਾਲਤ ਹੈ, ਜਿੱਥੇ ਸਰਕਾਰਾਂ ਨੇ ਸੋਕੇ ਵਾਲੀ ਹਾਲਤ ਹੈ ਜਿਹੜੀ ਲਾਈਟ ਕਰਕੇ ਬਣੀ ਪਈ ਹੈ, ਉੱਥੇ ਕੁਦਰਤ ਦੀ ਵੀ ਕਿਸਾਨਾਂ 'ਤੇ ਮਾਰ ਆਈ ਹੋਈ ਹੈ, ਕਿਉਂਕਿ ਬਾਰਿਸ਼ ਹੈ ਜਿਹੜੀ ਉਹ ਮੌਨਸੂਨ ਹੈ ਜਿਹੜੀ ਬਹੁਤ ਪਛੜ ਗਈ ਹੈ, ਜਿਹੜੀ ਹੁਣ ਅੱਜ ਤੋਂ ਪਹਿਲਾਂ ਬਾਰਿਸ਼ਾਂ ਹੋ ਜਾਣੀਆਂ ਤੀਆਂ, ਇਹ ਜਿਹੜੀ ਹੁਣ ਅੱਜ ਮੌਨਸੂਨ ਜਿਹੜੀ ਪਛੜੀ ਹੋਈ ਹੈ, ਇਸ ਕਰਕੇ ਜਿਹੜੀ ਕਿਸਾਨੀ ਹੈ ਹੁਣ ਬਹੁਤ ਭੈੜੇ ਸੰਕਟ 'ਚ ਹੈ। ਸੋਕੇ ਵਾਲੀ ਹਾਲਤ ਪੰਜਾਬ ਦੇ ਵਿੱਚ ਬਣੀ ਪਈ ਹੈ। ਅੱਜ ਜੇ ਦੇਖੋ ਪੰਜਾਬ ਦਾ ਕੋਨਾ ਕੋਨਾ ਮਾਰੂਥਲ ਬਣਿਆ ਪਿਆ ਹੈ, ਇਹ ਕੋਈ ਨਹੀਂ ਲੱਗਦਾ ਵੀ ਜੀਰੀ ਦਾ ਸੀਜ਼ਨ ਆਇਆ ਹੋਇਆ, ਕਿਤੇ ਪਾਣੀ ਜੀਰੀਆਂ 'ਚ ਤੁਹਾਨੂੰ ਨਹੀਂ ਦੇਖੂਗਾ, ਜਿੱਥੇ ਮਰਜ਼ੀ ਖੇਤ ਜਾ ਕੇ ਸਰਵ ਕਿ ਇਕੱਲਾ ਸਾਡੇ ਹਲਕੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੇ ਲਾਈਟ ਦੇ ਪ੍ਰਬੰਧ ਹੈ, ਖੇਤੀ ਬਿਜਲੀ ਦੇ ਪ੍ਰਬੰਧ ਹੈ, ਘਰਾਂ ਵਾਲੀ ਲਾਈਟ ਦੇ ਪ੍ਰਬੰਧ ਹੈ, ਉਹ ਬਿਲਕੁਲ ਨਾਕਾਮ ਹੋਏ ਹੈ, ਬਿਲਕੁਲ ਫੇਲ ਸਾਬਤ ਹੋਏ ਹੈ। ਮੌਕੇ ਦੀ ਸਰਕਾਰ ਜਾਣ ਬੁੱਝ ਕੇ ਜਿਹੜੇ ਸਮਝੌਤੇ ਹੈ ਕਾਰਪੋਰੇਟ ਕੰਪਨੀਆਂ ਕਰੇ ਹੈ, ਅਸਲ ਦੇ ਵਿੱਚ ਆਹ ਜਿਹੜੇ ਕਾਲੇ ਕਾਨੂੰਨ ਆਏ ਹੈ, ਇਹ ਬਿਜਲੀ ਵਾਲਾ ਰਲਦਾ ਮਿਲਦਾ ਹੈ। ਜਿਹੜਾ 2020 ਬਿਜਲੀ ਐਕਟ ਮੌਕੇ ਦੀ ਸਰਕਾਰ ਲਿਆ ਰਹੀ ਹੈ, ਜਿਹੜੀ ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ ਵੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਚਾਹੁੰਦੇ ਹੈ, ਕਾਰਪੋਰੇਟ ਕਰਾਉਣਿਆਂ ਨੂੰ ਸਮਾਉਣਾ ਚਾਹੁੰਦੇ ਹੈ, ਜਿੱਥੇ ਮਤਲਬ ਅਨਾਜ ਤਜੂਰੀ 'ਚ ਬੰਦ ਕਰਨਾ ਚਾਹੁੰਦੇ ਹੈ, ਆਮ ਲੋਕਾਂ ਦਾ ਅਨਾਜ ਗੱਠੇ ਸਭ ਕੁਛ ਸਬਜ਼ੀਆਂ ਫਲ ਦਾਲਾਂ ਟਕੋਰੀ 'ਚ ਬੰਦ ਕਰਕੇ ਉਹਨੂੰ ਕਈ ਰੇਟਾਂ 'ਤੇ ਕਈ ਗੁਣੇ ਇਹਨਾਂ ਨੇ ਵੇਚਣਾ, ਪਰ ਜਿਹੜੇ ਬਿਜਲੀ ਦੇ ਪ੍ਰਬੰਧ ਹੈ ਜਾਣ ਬੁੱਝ ਕੇ ਚਿੱਟੇ ਹੱਥੀ ਖੜ੍ਹੇ ਕਰੇ ਹੋਏ ਹੈ, ਜਿਵੇਂ ਬਠਿੰਡੇ ਵਾਲਾ ਉਹ ਫੇਲ ਕਰਤਾ, ਦੂਆ ਚਲਾ ਥਰਮਲ ਪਲਾਂਟ ਚਲਾਤਾ, ਇਹ ਵੀ ਇੱਕ ਮਤਲਬ ਹਾਸੋਹੀਣੀ ਹਰਕਤ ਹੈ, ਕਿਉਂਕਿ ਬਠਿੰਡੇ ਦੇ ਵਿੱਚ ਉਹ ਇੰਚਾਂ ਦੇ ਹਿਸਾਬ ਨਾਲ ਜ਼ਮੀਨ ਆਪਦੇ ਘਰਾਣਿਆਂ ਨੂੰ ਆਪਦੇ ਲੋਕਾਂ ਨੂੰ ਕੌਡੀਆਂ ਦੇ ਭਾਅ ਦੇਣੀ ਹੈ। ਇਸ ਕਰਕੇ ਇਹਨਾਂ ਨੂੰ ਮਤਲਬ ਬਿਜਲੀ ਜਿਹੜੀ ਪਾਣੀ ਤੋਂ ਤਿਆਰ ਕਰਨੀ ਚਾਹੀਦੀ ਹੈ, ਹਵਾ ਤੋਂ ਤਿਆਰ ਕਰਨੀ ਚਾਹੀਦੀ ਹੈ, ਸੋਲਰ ਤੋਂ ਤਿਆਰ ਕਰਨੀ ਚਾਹੀਦੀ ਹੈ, ਜਾਣ ਬੁੱਝ ਕੇ ਕੋਲੇ ਵਾਲੇ ਉਰੇ ਚਿੱਟੇ ਹੱਥੀ ਜੋ ਲੋਕਾਂ ਦਾ ਨੁਕਸਾਨ ਕਰਦੇ ਹੈ, ਲੱਖਾਂ ਬਿਮਾਰੀਆਂ ਫੈਲਦੀਆਂ ਕੈਂਸਰ ਵਰਗੀਆਂ, ਜਾਣ ਬੁੱਝ ਕੇ ਲਾ ਰਹੇ, ਜਿਵੇਂ ਪੰਜਾਬ ਦਾ ਵਾਤਾਵਰਣ ਹੈ, ਪੰਜਾਬ 'ਚ ਇੰਨਾ ਪਾਣੀ ਹੈ, ਜੇ ਸਰਕਾਰ ਦੀ ਇਮਾਨਦਾਰੀ ਦਿਖਾਵੇ, ਜੇ ਸਰਕਾਰ ਦੀ ਨੀਤ ਸਾਫ਼ ਹੋਵੇ ਤਾਂ ਨਹਿਰੀ ਪਾਣੀ ਵੀ ਬਹੁਤ ਹਮਲਾ ਮਾਰ ਸਕਦਾ, ਉਸ ਨਹਿਰੀ ਪਾਣੀ ਤੋਂ ਲੱਖਾਂ ਯੂਨਿਟ ਜਿਹੜੀ ਬਿਜਲੀ ਹੈ ਉਹ ਤਿਆਰ ਕੀਤੀ ਜਾ ਸਕਦੀ ਹੈ, ਕਿਸਾਨਾਂ ਨੂੰ ਬਿਜਲੀ ਦਿੱਤੀ ਜਾ ਸਕਦੀ ਹੈ। ਖੇਤਾਂ ਦੇ ਹਾਲਾਤ ਆਪਾਂ ਖੜ੍ਹੇ ਹਾਂ, ਤੇੜਾਂ ਪਾਟ ਰਹੀਆਂ, ਕਿਸਾਨਾਂ ਦੇ ਘਰੇ ਸ਼ਾਮ ਨੂੰ ਲੜਾਈਆਂ ਹੁੰਦੀਆਂ, ਕਿਉਂਕਿ ਜਿਹੜੀ ਲਾਈਟ 5-4 ਘੰਟੇ ਆਉਂਦੀ ਹੈ ਸਿਰਫ ਇੱਕ ਕਿੱਲੇ 'ਚ ਪਾਣੀ ਨਹੀਂ ਪੈ ਰਿਹਾ, ਜੇ ਛੋਟਾ ਕਿਸਾਨ 5 ਕਿੱਲਿਆਂ ਵਾਲਾ ਵੀ ਲਾ ਲਏ ਉਹਦੀ ਹਫ਼ਤੇ 'ਚ ਵਾਰੀ ਆਉਂਦੀ ਹੈ। ਹੁਣ ਦੱਸੋ ਝੋਨੇ ਦਾ ਕੀ ਬਣੂਗਾ, ਝੋਨਾ ਥੱਲ ਰਹੇ ਹੈ ਕਿਸਾਨ, ਕੱਖ ਹੋ ਗਿਆ, ਘਾਸ ਬਹੁਤ ਹੋ ਗਿਆ ਝੋਨੇ ਦੇ ਵਿੱਚ। ਹੁਸ਼ਿਆਰਪੁਰ ਵਿੱਚ ਵੀ ਲੋਕ ਤੇ ਕਿਸਾਨ ਬਿਜਲੀ ਦੀ ਕਿੱਲਤ ਦਾ ਸਾਹਮਣਾ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਲੁਆਈ ਦਾ ਮੌਸਮ ਹੈ ਪਰ ਬਿਜਲੀ ਨਾ ਹੋਣ ਦੇ ਕਾਰਨ ਉਹਨਾਂ ਦੀ ਫਸਲ ਸੁੱਕਦੀ ਜਾ ਰਹੀ ਹੈ ਤੇ ਉਹ ਕੈਪਟਨ ਸਰਕਾਰ ਦੇ ਖਿਲਾਫ਼ ਆਪਣਾ ਗੁੱਸਾ ਜ਼ਾਹਰ ਕਰ ਰਹੇ ਨੇ। ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਅਤੇ ਮੈਂ ਅਸੀਂ ਇਸ ਜ਼ਮੀਨ ਦੇ ਮਾਲਕ ਹਾਂ ਜੀ। ਅਸੀਂ ਇਹ ਸਬਜ਼ੀ ਲਗਾਈ ਸੀ ਕਾਫੀ ਜ਼ਿਆਦਾ, 6-7 ਕਿੱਲੇ, 3-4 ਲੱਖ ਰੁਪਈਆ ਸਾਡਾ ਖਰਚਾ ਹੋਇਆ ਲਗਾਉਣ 'ਤੇ, ਪਾਣੀ ਦੇ ਬਿਨਾਂ ਸਾਰੀ ਜਲ ਗਈ ਜੀ, ਬੱਤੀ ਆਉਂਦੀ ਨਹੀਂ ਹੈਗੀ। ਇੱਧਰ ਅਸੀਂ ਝੋਨਾ ਲਾ ਬੈਠੇ, ਝੋਨੇ 'ਤੇ ਖਰਚਾ ਕੀਤਾ ਬਹੁਤ ਜ਼ਿਆਦਾ, ਖਾਦਾਂ ਪਾਈਆਂ, ਟਰੈਕਟਰ ਦੇ ਡੀਜ਼ਲ ਫੂਕੇ, ਲੇਬਰਾਂ ਦਿੱਤੀਆਂ, ਪਾਣੀ ਨਹੀਂ ਹੈ, ਸਾਰਾ ਸੁੱਕ ਗਿਆ, ਅਤੇ ਸਾਡਾ ਜਿਹੜਾ ਹੈ ਬਹੁਤ ਮੁਸ਼ਕਿਲ ਹੋਈ ਹੈ। ਪੰਜਾਬ ਸਰਕਾਰ ਇਤਨੇ ਵੱਡੇ ਵੱਡੇ ਵਾਅਦੇ ਕਰਦੀ ਹੈ ਲੇਕਿਨ ਸਾਨੂੰ ਕਿਸਾਨਾਂ ਨੂੰ ਬਚਦਾ ਕੁਛ ਨਹੀਂ ਹੈ, ਤਾਂ ਇਸ ਕਰਕੇ ਸਾਡੀ ਪ੍ਰੋਬਲਮ ਦਾ ਹੱਲ ਕੀਤਾ ਜਾਵੇ। ਸਰਕਾਰ ਕਹਿ ਰਹੀ ਹੈ ਕਿ ਹੁਣ ਜਿਹੜੀ ਕਹਿ ਰਹੀ 9 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ, ਕੀ ਕਹਿੰਦੇ ਹੋ ਤੁਸੀਂ ਇਸ ਬਾਰੇ? ਬਿਲਕੁਲ ਨਹੀਂ ਜੀ, 9 ਘੰਟੇ ਕਿੱਥੇ ਜੀ, ਬਿਜਲੀ ਪੂਰੀ ਆਉਂਦੀ ਨਹੀਂ ਜੀ ਪਈ। ਕਿੰਨੇ ਘੰਟੇ ਬਿਜਲੀ ਆ ਰਹੀ ਤੁਹਾਡੇ ਕੋਲ? ਅੱਜ ਇਸ ਵਕਤ ਬਿਜਲੀ ਬਿਲਕੁਲ ਨਹੀਂ ਹੈ ਜੀ, ਸਵੇਰ ਦੀ ਆਉਣੀ ਹੈ, ਕੱਲ੍ਹ ਆਉਣੀ ਪਤਾ ਨਹੀਂ, ਕੱਲ੍ਹ ਇੱਕ ਡੇਢ ਘੰਟਾ ਬਿਜਲੀ ਆਈ ਸਿਰਫ ਬਸ। ਹਾਂਜੀ, ਤੇ ਸਰਕਾਰ ਦੇ ਵਾਅਦੇ ਜਿਹੜੇ ਪੂਰੇ ਨਹੀਂ ਕਰ ਰਹੀ, ਕੀ ਕਹਿੰਦੇ ਹੋ? ਇਹਦੇ 'ਤੇ ਅਸੀਂ ਬਹੁਤ ਜ਼ਿਆਦਾ ਨਾਰਾਜ਼ ਹਾਂ ਜੀ। ਹਾਂਜੀ ਹਾਂਜੀ, ਬਾਕੀ ਮਹਾਰਾਜ ਜਿਹੜੀ ਅਸੀਂ ਸਬਜ਼ੀ ਲਾਈ ਹੈ ਇਹ ਬਿਲਕੁਲ ਖਤਮ ਹੋ ਗਈ, ਨਹੀਂ ਤਾਂ ਇਸ ਸਬਜ਼ੀ 'ਚੋਂ ਸਾਨੂੰ ਜ਼ਿਆਦਾ ਨਹੀਂ ਤਾਂ 1-1.5 ਲੱਖ ਰੁਪਏ ਦੀ ਹਾਲੇ ਸਬਜ਼ੀ ਹੋਰ ਨਿਕਲਣੀ ਸੀ, ਪਰ ਪਾਣੀ ਦੀ ਵਜ੍ਹਾ ਨਾਲ ਇਹ ਬਿਲਕੁਲ ਖਤਮ ਹੋ ਗਈ। ਕੀ ਕਹਿਣਾ ਚਾਹੋਗੇ ਪਰ ਪੰਜਾਬ ਸਰਕਾਰ ਨੂੰ? ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੋਗੇ ਵੀ ਸਾਡਾ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਏ, ਕਿਉਂਕਿ ਕਿਸਾਨਾਂ ਦੀ ਬੜੀ ਦੁਰਦਸ਼ਾ ਹੈ। ਇੱਕ ਤਾਂ ਖੇਤਾਂ ਦੇ ਵਿੱਚ ਗਰਮੀਆਂ ਦੇ ਵਿੱਚ ਕੰਮ ਕਰਦੇ, ਉੱਤੋਂ ਮਿਲਦਾ ਕੁਛ ਨਹੀਂ ਹੈ, ਰੋਟੀ ਪਾਣੀ ਵੀ ਨਸੀਬ ਹੋਣਾ ਮੁਸ਼ਕਿਲ ਹੋਈ ਆ, ਤਾਂ ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਕਿ ਸਾਡਾ ਮਸਲਾ ਹੱਲ ਕਰੇ, ਨਹੀਂ ਤਾਂ ਸਾਡੀ ਤੁਹਾਡੇ ਨਾਲ ਬਹੁਤ ਵੱਡੀ ਨਾਰਾਜ਼ਗੀ ਹੈ। ਕੀ ਪ੍ਰੋਬਲਮ ਆ ਰਹੀ ਆ? ਬੱਤੀ ਦੀ ਪ੍ਰੋਬਲਮ ਹੈ ਸਾਨੂੰ, ਪਾਣੀ ਦੀ, ਅਤੇ ਚਾਰੇ ਵਾਸਤੇ ਪਾਣੀ ਨਹੀਂ ਮਿਲ ਰਿਹਾ, ਫਸਲ ਨੂੰ ਪਾਣੀ ਨਹੀਂ ਮਿਲ ਰਿਹਾ, ਅਤੇ ਜਿਹੜੀ ਲਾਈਟ ਆਉਂਦੀ ਬਹੁਤ ਕੱਟ ਲੱਗ ਕੇ ਆਉਂਦੀ ਹੈ, ਅਤੇ ਰਾਤ ਨੂੰ ਸਾਡੇ ਇੱਥੇ ਪਾਣੀ ਨਹੀਂ ਲੱਗ ਸਕਦਾ, ਅਤੇ ਇਸ ਕਰਕੇ ਸਾਨੂੰ ਬੱਤੀ ਜਿਹੜੀ ਹੈ ਦਿਨੇ ਦਿੱਤੀ ਜਾਵੇ। ਹਾਂਜੀ, ਸਰਕਾਰ ਕਹਿ ਰਹੀ ਹੈ ਕਿ 24 ਘੰਟੇ ਦੀ ਠੰਡੀ ਏਰੀਏ ਨੂੰ ਲਾਈਟ ਦਿੱਤੀ ਜਾਊਗੀ, ਤੁਸੀਂ ਕੀ ਕਹਿਣਾ ਚਾਹੋਗੇ? ਨਹੀਂ, 24 ਘੰਟੇ ਤਾਂ ਨਹੀਂ ਦਿੰਦੇ ਰਹੇ, ਅਤੇ ਜਿਹੜੀ ਕੱਟ ਲੱਗ ਜਾਂਦੀ 1 ਘੰਟਾ ਬੱਤੀ ਆਉਂਦੀ ਹੈ, 4-4 ਘੰਟੇ ਕੱਟ ਲੱਗਦਾ, ਹੁਣ ਇਸ ਵੇਲੇ ਮੌਕੇ 'ਤੇ ਵੀ ਬੱਤੀ ਨਹੀਂ ਹੈ, ਅਤੇ ਇੱਕ ਵਾਰੀ ਸਾਡੀ ਫਸਲ ਨੂੰ ਨਿਗਾਹ ਮਾਰ ਲਓ, ਦੇਖ ਲਓ,
ਤੇ ਕੀ ਹਾਲ ਹੈ ਇਹਦਾ ਪਾਣੀ ਨਹੀਂ ਇੱਥੇ ਜੰਗਲੀ ਏਰੀਆ ਸਾਡਾ ਇਸ ਕਰਕੇ ਰਾਤ ਨੂੰ ਪਾਣੀ ਨਹੀਂ ਲੱਗ ਰਿਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਕਰਦੇ ਆ ਵੀ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ ਬੱਤੀ ਸਾਨੂੰ ਦਿਨ ਨੂੰ ਦਿੱਤੀ ਜਾਵੇ ਦਿਨ ਨੂੰ ਕਿੰਨੇ ਘੰਟੇ ਬੱਤੀ ਆ ਰਹੀ ਤੁਹਾਡੇ ਸਾਡੇ ਕੋਲ ਸਾਰੇ ਦਿਨ 4 ਘੰਟੇ ਬੱਤੀ ਆ ਰਹੀ ਹੈ ਕੱਟ ਲੱਗ ਲੱਗ ਕੇ ਹੁਣ ਹੀ ਸਰਕਾਰ ਪੰਜਾਬ ਸਰਕਾਰ ਦਾ ਆਇਆ ਸੀ ਬਿਆਨ ਕੀ ਜੀ ਅਸੀਂ ਜਿਹੜੀ ਬੱਤੀ ਹੈ ਜੀ 9 ਘੰਟੇ ਦੇ ਰਹੀ ਹੈ ਕਿਸਾਨਾਂ ਨੂੰ 9 ਘੰਟੇ ਟੂਲਾਂ ਤੇ ਬੱਤੀ ਆ ਰਹੀ ਹੈ ਨਹੀਂ ਆ ਰਹੀ 24 ਘੰਟੇ 9 ਘੰਟੇ ਸਾਰੀ 4 ਘੰਟੇ ਬੱਤੀ ਆ ਰਹੀ ਹੁਣ ਵੀ ਕੱਟ ਲੱਗਾ ਇਸ ਵੇਲੇ ਵੀ ਤੇ 1 ਘੰਟੇ ਤੋਂ ਬਾਅਦ 4 ਘੰਟੇ ਫਿਰ ਕੱਟ ਲੱਗ ਜਾਂਦਾ ਉਹਦੀ ਆਪਾਂ ਕਦੋਂ ਫਸਲ ਲਾਵਾਂਗੇ ਕਦੋਂ ਇਹ ਫਸਲ ਸਾਡੀ ਹੋਊਗੀ ਨਾ ਬਿਜਾਈ ਕਰ ਸਕਦੇ ਅਗਲੀ ਫਸਲ ਦੀ ਨਾ ਝੋਨਾ ਲਾ ਸਕਦੇ ਇਸ ਕਰਕੇ ਸਾਡੀ ਮੰਗ ਪੂਰੀ ਕੀਤੀ ਜਾਵੇ ਸਾਡੇ ਸਰ ਪਾਣੀ ਦੀ ਅਤੇ ਬਿਜਲੀ ਦੀ ਇੰਨੀ ਜ਼ਿਆਦਾ ਦਿੱਕਤ ਹੈ ਨਾ ਕਿ ਝੋਨਾ ਲਾਉਣ ਤਾਂ ਬਹੁਤ ਦੂਰ ਦੀ ਗੱਲ ਹੈ ਜੀ ਸਾਡਾ ਤਾਂ ਚਾਰਾ ਸੁੱਕ ਗਿਆ 600 ਰੁਪਈਆ ਕਿਲੋ ਲੈ ਕੇ ਬੀਜ ਬੀਜਿਆ ਸੀ ਸਾਡੇ ਕੋਲ ਇਸ ਟਾਈਮ ਪਾਉਣ ਨੂੰ ਪੱਠੇ ਨਹੀਂ ਸੋ ਇੰਨੀ ਦਿੱਕਤ ਆ ਜੀ ਸਾਨੂੰ ਪਾਣੀ ਦੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕੰਢੀ ਏਰੀਆ ਨੂੰ 24 ਘੰਟੇ ਲਾਈਟ ਦੇ ਰਹੇ ਹਾਂ ਠੀਕ ਹੈ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਕਹਿੰਦੀ ਆ ਜੀ 24 ਘੰਟੇ ਲਾਈਟ ਆ ਪੂਰੇ ਦਿਨ ਵਿੱਚ ਸਾਡੇ ਇੱਥੇ 4 ਘੰਟੇ ਲਾਈਟ ਵੀ ਨਹੀਂ ਆਉਂਦੀ ਜੇ 1 ਘੰਟਾ ਲਾਈਟ ਆਉਂਦੀ ਆ ਤਾਂ 4 ਘੰਟੇ ਦਾ ਕੱਟ ਲੱਗ ਜਾਂਦਾ ਜੀ ਸੋ ਬਹੁਤ ਜ਼ਿਆਦਾ ਦਿੱਕਤ ਆ ਜੀ ਕੀ ਕਹੋਗੇ ਪੰਜਾਬ ਸਰਕਾਰ ਨੂੰ ਤੁਸੀਂ ਇਹੀ ਕਹਿਣਾ ਚਾਹੁੰਦੇ ਆ ਜੀ ਪੰਜਾਬ ਸਰਕਾਰ ਨੂੰ ਕਿ ਸਾਡੀ ਇਹ ਸਮੱਸਿਆ ਹੱਲ ਕੀਤੀ ਜਾਵੇ ਸਾਨੂੰ ਜਿਹੜੀ ਵੀ ਲਾਈਟ ਦੇਣੀ ਆ ਉਹ ਦਿਨੇ ਦਿੱਤੀ ਜਾਵੇ ਅਤੇ ਇਕੱਠੀ ਦਿੱਤੀ ਜਾਵੇ ਬਸ ਜੀ ਲਾਈਟ ਸਰ ਦਿਨੇ ਰਾਤ ਨੂੰ ਆ ਰਹੀ ਹੈ ਲਾਈਟ ਨਹੀਂ ਸਰ ਰਾਤ ਨੂੰ ਲਾਈਟ ਤਾਂ ਜੇ ਥੋੜ੍ਹੀ ਬਹੁਤੀ ਆਉਂਦੀ ਵੀ ਆ ਅਤੇ ਸਾਡਾ ਏਰੀਆ ਇੱਦਾਂ ਦਾ ਅਸੀਂ ਰਾਤ ਨੂੰ ਪਾਣੀ ਲਾ ਨਹੀਂ ਸਕਦੇ ਸੱਪ ਕੀੜਾ ਇੱਥੇ ਬਹੁਤ ਆ ਜੀ ਜੰਗਲ ਏਰੀਆ ਸਾਡੇ ਲਾਗੇ ਗੱਲਾਂ ਕਈ ਹੁੰਦੀਆਂ ਨੇ ਕੁਝ ਮਾਹੌਲ ਬਣਾਉਣ ਵਾਲੀਆਂ ਕੁਝ ਵਿਗਾੜਨ ਵਾਲੀਆਂ ਕਦੇ ਕਦੇ ਡਰਾਉਣ ਧਮਕਾਉਣ ਵਾਲੀਆਂ ਤੇ ਕੁਝ ਸੱਚ ਦੇ ਲਿਫਾਫੇ 'ਚ ਝੂਠ ਦੀ ਚਿੱਠੀ ਪਹੁੰਚਾਉਣ ਵਾਲੀਆਂ ਉਹਨੂੰ ਪਤਾ ਲੱਗਣਾ ਚਾਹੀਏ ਕਿ ਮੇਰਾ ਨੇਤਾ ਕਿਹਦਾ ਹੋਗਾ ਅਜਿਹੀਆਂ ਗੱਲਾਂ ਹੁਣ ਹੋਰ ਨਹੀਂ ਕਿਉਂਕਿ ਆ ਰਿਹਾ ਹੈ ਸਾਫ਼ ਸਿੱਧੀਆਂ ਤੇ ਸੱਚੀਆਂ ਗੱਲਾਂ ਦਾ ਪਹਿਲਾ ਸ਼ੋਅ ਮੁਕਦੀ ਗੱਲ ਮੇਰੇ ਯਾਨੀ ਜਗਵਿੰਦਰ ਪਟਿਆਲ ਦੇ ਨਾਲ